ਗੁੱਡ ਈਵਨਿੰਗ एवरीवन। ਅੱਜ ਤੁਹਾਡੇ ਨਾਲ ਰੂਬਰੂ ਹੋਣ ਦੇ ਦੋ ਮੇਜਰ ਫੈਕਟਰ ਨੇ ਰਿਗਾਰਡਿੰਗ ਫਰਸਟ ਐਂਡ ਓਨਲੀ ਨਿਊਜ਼ ਇਜ਼ ਅਬਾਊਟ ਆਸਟ੍ਰੇਲੀਅਨ ਐਜੂਕੇਸ਼ਨ ਐਂਡ ਆਸਟ੍ਰੇਲੀਅਨ ਪੀਆਰ। बैकग्राउंड की है बहुत सारे टाइम तो ऑलमोस्ट 10 साल तो इको कंप्लेन या इको फीडबैक स्टूडेंट्स का आंदा सीगा दैट ਆਸਟ੍ਰੇਲੀਆ ਦੇ ਵਿੱਚ ਪੀਆਰ ਨਹੀਂ ਮਿਲਦੀ ਪੜਨ ਤੋਂ ਬਾਅਦ। ਆਸਟ੍ਰੇਲੀਆ ਬਹੁਤ ਲੰਬਾ ਟਾਈਮ ਲਾ ਦਿੰਦਾ ਹੈਗਾ ਪੀਆਰ ਹੋਣ ਤੋਂ ਬਾਅਦ। ਐਂਡ ਐਜ਼ ਅ ਕੰਸਲਟੈਂਟ ਦੂਸਰਾ ਪ੍ਰੋਸਪੈਕਟ ਦਿਖਾਉਣ ਦੀ ਕੋਸ਼ਿਸ਼ ਹੁੰਦੀ ਸੀ ਵੀ ਆਸਟ੍ਰੇਲੀਆ ਪੀਆਰ ਨੂੰ ਟਾਈਮ ਲੱਗਦਾ ਕਿਉਂ ਹੈ। ਸਟੂਡੈਂਟ ਸ਼ਾਇਦ ਉਸ ਪਾਰਟਿਕੂਲਰ ਆਕੂਪੇਸ਼ਨ ਦੇ ਵਿੱਚ ਕੰਮ ਨਹੀਂ ਕਰਦਾ, ਕੋਰਸ ਪੂਰਾ ਨਹੀਂ ਕਰਦਾ, ਯੂਨੀਵਰਸਿਟੀ ਚੇਂਜ ਕਰ ਲੈਂਦਾ ਐਂਡ ਸੋ ਮੈਨੀ ਅਦਰ ਫੈਕਟਰਸ ਜਿਹੜੇ ਇੱਕ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਵਾਲੇ ਸਟੂਡੈਂਟ ਨੂੰ ਬਹੁਤ ਲੰਬਾ ਸਮੇਂ ਲਗਵਾਉਂਦੇ ਸੀਗੇ ਟੂ ਗੈਟ ਦਾ ਪੀਆਰ ਥਰੂ। Well, big breaking news which came yesterday from Australia, ਜਿਹਦਾ ਕਿ ਫਾਊਂਡੇਸ਼ਨ ਅੱਜ ਤੋਂ 4 ਮਹੀਨੇ ਪਹਿਲਾਂ ਹੋ ਗਿਆ ਸੀਗਾ ਜਦ ਆਸਟ੍ਰੇਲੀਅਨ ਗਵਰਨਮੈਂਟ ਨੇ ਇੱਕ ਰਿਫਾਰਮ ਰეკਮੈਂਡ ਕੀਤਾ ਸੀਗਾ, ਕੰਸਲਟੇਸ਼ਨ ਮੰਗੀਆਂ ਸੀਗੀਆਂ from all the experts around the industry and a common man also, that what kind of changes do you want in Australian immigration system, in particular immigration system ਦੀ ਗੱਲ ਕਰ ਰਿਹਾ ਮੈਂ ਇੱਥੇ। ਸਟੂਡੈਂਟ ਉਹਦਾ ਇੱਕ ਹਿੱਸਾ ਹੈਗਾ तो बहुत सारे कंसल्टेशन सबमिट होए ते अज जड़ा उन्हां दा हैगा when we started in the morning, this was the report that came with the reform of जड़ा April 23 दा reform होया that these are the changes which will be happening in Australian immigration system in coming months and which will be announced very soon। ਵੈਲ ਇਹ ਰეკਮੈਂਡੇਸ਼ਨਸ ਇੱਕ ਪ੍ਰੋਪਰ ਤਰੀਕੇ ਦੇ ਨਾਲ ਆਸਟ੍ਰੇਲੀਆ ਨੂੰ ਕੰਪੀਟ ਕਰਾਏਗੀ ਫॉर द ਰੈਸਟ ਆਫ ਦ ਕੰਟਰੀਜ਼ ਜਿੱਥੇ ਕਿ ਸਕਿਲਡ ਮਾਈਗ੍ਰੇਸ਼ਨ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ ਜਾਂ ਨੀਡ ਹੈਗੀ ਹੈ। ਨਾਟ ਟੂ ਮੈਂਸ਼ਨ ਆਪਾਂ ਆਸਟ੍ਰੇਲੀਆ ਨੂੰ ਹਮੇਸ਼ਾ ਇੱਕ ਚੀਜ਼ ਕਹਿ ਕੇ ਚੱਲਦੇ ਹਾਂ ਦੈਟ ਉਹਨਾਂ ਨੂੰ ਪਾਪੂਲੇਸ਼ਨ ਦੀ ਲੋੜ ਹੈਗੀ ਹੈ ਬਿਕੋਜ਼ ਉਹਨਾਂ ਦੀ ਏਜਿੰਗ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ। ਜਸਟ ਟੂ ਸ਼ੇਅਰ ਸਮ ਸਟੈਟਸ, ਆਸਟ੍ਰੇਲੀਆ ਦੇ ਵਿੱਚ 2021 ਦੇ ਵਿੱਚ almost 16.2% people were aging population, 16.2%, and ਜਿਹੜੇ ਕਿ ਕੰਟਰੀਬਿਊਸ਼ਨ ਨਹੀਂ ਕਰ ਪਾਉਂਦੇ ਵਰਕਫੋਰਸ ਦੇ ਵਿੱਚ। ਤੇ ਉਸੇ ਸਾਲ ਐਸ ਪਰ WHO ਇੰਡੀਆ ਦਾ ਏਜਿੰਗ ਪਾਪੂਲੇਸ਼ਨ 8.2% ਸੀਗਾ। ਲੁੱਕ ਐਟ ਦਾ ਵੇਰੀਏਸ਼ਨ ਐਂਡ ਆਪਣੀ ਕੰਟਰੀ ਦੀ ਆਬਾਦੀ ਵਰਸਸ ਆਸਟ੍ਰੇਲੀਆ ਦੀ ਆਬਾਦੀ ਪਾਪੂਲੇਸ਼ਨ, ਉਹਨਾਂ ਦਾ 16.2 ਆਪਣਾ 8.2, ਵਾਸਟ ਡਿਫਰੈਂਸ। ਸੋ ਦੈਟ ਕ੍ਰੀਏਟਸ ਐਨ ਆਟੋਮੈਟਿਕ ਨੀਡ ਆਸਟ੍ਰੇਲੀਆ ਨੂੰ ਇਮੀਗ੍ਰੇਸ਼ਨ ਨੂੰ ਪ੍ਰਮੋਟ ਕਰਨ ਵਾਸਤੇ। ਜਿਹੜੇ ਰਿਫਾਰਮਸ ਦੀ ਵੇਟ ਹੋ ਰਹੀ ਸੀਗੀ ਉਸੇ ਕਰਕੇ ਰਿਫਾਰਮ ਜਿਹੜੇ ਆਏ ਨੇ ਵਿਚ ਇਜ਼ ਅ ਵੈਰੀ ਬਿਗ ਨਿਊਜ਼ ਜਿਹੜਾ ਕਿ ਸਪੈਸ਼ਲੀ ਬੱਚਾ ਔਨਸ਼ੋਰ ਬੈਠਾ ਹੈ ਉਹਨਾਂ ਵਾਸਤੇ। what they are recommending is, what they are implementing is ਇਹਨੂੰ 3-fold ਪ੍ਰੋਸੈਸ ਬਣਾਇਆ ਜਾਏਗਾ ਜਿਹਦੇ ਵਿੱਚ EMPLOYERS ਨੂੰ ਇੰਗੇਜ ਕੀਤਾ ਜਾਏਗਾ, ਇੰਡਸਟਰੀ ਨੂੰ ਇੰਗੇਜ ਕੀਤਾ ਜਾਏਗਾ, ਪਾਲਿਸੀਜ਼ ਨੂੰ ਹੋਰ ਹਲਕਾ ਕੀਤਾ ਜਾਏਗਾ ਤਾਂ ਕਿ ਟਾਈਮ ਸਿਰ ਇੱਕ ਕੇਸ ਨੂੰ ਪ੍ਰੋਸੈਸ ਕੀਤਾ ਜਾ ਸਕੇ, ਟਾਈਮ ਸਿਰ ਇੱਕ ਜੌਬ ਮਾਰਕੀਟ ਦੀ ਨੀਡ ਨੂੰ ਐਡਰੈਸ ਕੀਤਾ ਜਾ ਸਕੇ ਤਾਂ ਕਿ ਤੁਸੀਂ ਉਸ ਆਪਣੇ ਮਕਾਮ ਤੇ ਪੀਆਰ ਤੇ ਜਲਦੀ ਪਹੁੰਚੋ ਐਂਡ ਐਟ ਦ ਸੇਮ ਟਾਈਮ ਆਸਟ੍ਰੇਲੀਅਨ ਗਵਰਨਮੈਂਟ ਦੀ ਵਰਕਫੋਰਸ ਦੀ ਨੀਡ ਕਲੀਅਰਲੀ ਟਾਈਮ ਸਿਰ ਡਿਫਾਈਨ ਹੋਵੇ ਐਂਡ ਐਡਰੈਸ ਹੋਵੇ। ਇਹਦੇ ਰੈਗੂਲੇਸ਼ਨ they are expecting to announce in late 2023 but July ਤੱਕ ਇਹਦੀ ਬਹੁਤ ਜ਼ਿਆਦਾ ਕਲੈਰਿਟੀ ਆ ਜਾਏਗੀ because they are working effortlessly with this month and next month, June ਦੇ ਵਿੱਚ, and the whole draft will be ready. However, coming to the second part, ਇਹ ਸਟੂਡੈਂਟਸ ਨੂੰ ਕਿਵੇਂ ਇੰਪੈਕਟ ਕਰੇਗਾ। ਸਟੂਡੈਂਟਸ ਜਿਹੜੇ ਉੱਥੇ ਬੈਠੇ ਨੇ, ਸਟੂਡੈਂਟਸ ਜਿਹੜੇ ਅੱਜ ਉੱਥੇ ਜਾਣ ਦੀ ਪਲੈਨਿੰਗ ਕਰਦੇ ਪਏ ਨੇ ਬਿਕੋਜ਼ ਸਟੂਡੈਂਟ ਇੱਕ ਬਹੁਤ ਵੱਡਾ ਸੋਰਸ ਹੈਗਾ ਆਸਟ੍ਰੇਲੀਆ ਦੀ ਵਰਕਫੋਰਸ ਨੂੰ ਐਡਰੈਸ ਕਰਨ ਦਾ। ਜਸਟ ਵਾਂਟ ਟੂ ਰਿਮਾਈਂਡ ਆਲ ਆਫ ਯੂ that ਆਸਟ੍ਰੇਲੀਆ ਨੇ ਕੋਵਿਡ ਤੋਂ ਬਾਅਦ ਆਪਣੇ ਵਰਕ ਰਾਈਟਸ ਜਿਹੜੇ ਸੀਗੇ ਉਹ ਅਨਲਿਮਿਟਿਡ ਕਰਤੇ ਸੀਗੇ ਫॉर all the students ਜਿਹਨੂੰ ਉਹ ਆਪਣੀ ਲੈਂਗੁਏਜ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟ ਕਹਿੰਦੇ ਨੇ, ਟੈਂਪਰੇਰੀ ਵੀਜ਼ਾ ਹੋਲਡਰ ਕਹਿੰਦੇ ਨੇ। ਤੇ ਇਹ ਜਿਹੜਾ 40 ਆਵਰਸ ਫੁੱਲ ਟਾਈਮ ਵਰਕ ਪਰਮਿਟ ਵਾਲਾ ਅਲਾਉੈਂਸ ਸੀਗਾ that will be expiring in June 2023 this year। However, ਆਸਟ੍ਰੇਲੀਆ ਉਸ ਤੋਂ ਬਾਅਦ ਪਹਿਲਾ ਕੰਟਰੀ ਬਣੇਗਾ ਜਿੱਥੇ ਤੁਸੀਂ ਫੋਰਟਨਾਈਟ ਦੇ ਵਿੱਚ 48 ਆਵਰਸ ਕੰਮ ਕਰ ਸਕਦੇ ਹੋ। that mean approximately 24 ਘੰਟੇ ਹਫਤੇ ਦੇ। otherwise in all the countries it's 20 hours per week। but after the reform allowance ਖਤਮ ਹੋਣ ਤੋਂ ਬਾਅਦ ਵੀ ਆਸਟ੍ਰੇਲੀਆ ਨੇ ਆਪਣੇ ਵਰਕਿੰਗ ਆਵਰਸ ਨੂੰ ਲੀਗਲੀ 24 ਘੰਟੇ ਔਰ 48 ਘੰਟੇ ਫੋਰਟਨਾਈਟ ਨੂੰ ਡਿਫਾਈਨ ਕਰ ਦਿੱਤਾ ਗਿਆ ਹੈ। that means acute shortage of labor, acute shortage of working professionals, acute shortage of people who really want to have some experience in Australian job market। स्टूडेंट्स ਦੀ ਇਹ ਖੁਸ਼ਖਬਰੀ ਤਾਂ ਬਹੁਤ ਪਹਿਲਾਂ ਹੀ ਆ ਗਈ ਸੀਗੀ
बट ये जिहड़ा एक वीडियोज़ चलते पे ने एंड सम पीपल माइट हैव ट्रांसलेटेड दैट GT ਨੂੰ चेंज कर दिता जाएगा, ਆਸਟ੍ਰੇਲੀਆ जाना शायद औखा होएगा सौखा होएगा। दैट्स अ डिफरेंट सिनेरियो। मैं तुहानूं अज उन्हां दे रिफॉर्म दे कुछ पॉइंटर्स पढ़ के दसांगा जो इंटरनेट ते अवेलेबल है ऑन DHA वैबसाइट। यू कैन सी द रिफॉर्म्स योरसेल्फ। ये स्पैशली कहंदा हैगा to complete set of recommendation relating to student visas and student migration are as follows। इन्हां दा बैकग्राउंड की हैगा जदों रिफॉर्म इंट्रोड्यूस करन दी गल करदे ने, बहुत सारे स्टूडेंट्स दे रियलाइज दे फील एंड किते ना किते वो फैक्ट भी होएगा, स्टूडेंट वीज़ा नूं एक राउट लैके चलदे ने आस्ट्रेलिया दे विच पहुंचण दा। स्टूडेंट वीज़ा नूं एक राउट लैके चलदे ने आस्ट्रेलिया च पहुंच के काम करन दा, जिन्हां दा इंटेंशन स्टडीज़ नहीं हुंदा। इसे करके 2012 ਦੇ ਵਿੱਚ ਇੱਕ ਸਿਸਟਮ ਆਇਆ ਸੀ SVP, ਜੋ 2015 ਦੇ ਵਿੱਚ SSVF ਬਣ ਗਿਆ ਸੀਗਾ, ਜਿਹਦੇ ਵਿੱਚ GT ਬੜਾ ਇੰਪੋਰਟੈਂਟ ਰੋਲ ਪਲੇ ਕਰਦਾ ਸੀ ਵਿਦ ਦ ਯੂਨੀਵਰਸਿਟੀਜ਼। ਐਂਡ ਇਹ GT ਹਰ ਸਾਲ ਹਰ ਇਨਟੇਕ ਰਿਫਾਈਨਡ ਹੋਈ ਹੈ, ਔਖੀ ਹੋਈ ਹੈ, ਸੌਖੀ ਹੋਈ ਹੈ। ਇਹ ਤਿੰਨੋਂ ਵਰਡਸ ਮੈਂ ਇੱਥੇ ਵਰਤਾਂਗਾ ਕਿਉਂਕਿ ਕਿਸੇ ਯੂਨੀਵਰਸਿਟੀ ਨੇ GT ਦਾ ਕ੍ਰਾਈਟੇਰੀਆ ਔਖਾ ਕੀਤਾ, ਕਿਸੇ ਨੇ ਸੌਖਾ ਕੀਤਾ ਟੂ ਪ੍ਰਮੋਟ ਦੈਮਸੈਲਵਸ ਇਨ ਸਰਟਨ ਏਰੀਆਜ਼। ਹੁਣ ਆਹ ਰਿਫਾਰਮ ਕੀ ਕਹਿੰਦਾ ਹੈ? I'll just read that thing out of you, which is a very good news for the students who are there, पढ़ते पे ने या जेडे जान दी प्लानिंग करते पे ने। For example, पहला पॉइंट हैगा review the student visa working hour cap, including whether unpaid work, integrated learning, internship and work experience are counted towards the cap। ਹੁਣ student visa working hour cap की है 48 hours fortnight sorry। what they are recommending is कि ਜਿਹੜੇ ਕੋਰਸਿਸ ਦੇ ਵਿੱਚ ਇੱਕ ਇੰਟਰਨਸ਼ਿਪ ਨਾਮ ਦੀ ਚੀਜ਼ ਹੁੰਦੀ ਹੈ, ਵਰਕ ਇੰਟੀਗ੍ਰੇਟਿਡ ਹੁੰਦਾ, ਚਾਹੇ ਉਹ ਪੇਡ ਹੈ ਚਾਹੇ ਅਨਪੇਡ ਹੈ, ਕਿ ਇਹਨੂੰ ਆਪਣੇ ਵਰਕਿੰਗ ਆਵਰਸ ਦੇ ਵਿੱਚ ਲਿਆਇਆ ਜਾਵੇ 48 ਆਵਰਸ ਦੇ ਵਿੱਚ। ਇਟਸ ਅ ਰਿਕਮੈਂਡੇਸ਼ਨ ਵਿਚ ਮਾਈਟ ਗੈਟ ਇੰਪਲੀਮੈਂਟਡ। ਹੁਣ ਉਹਦਾ ਇੰਪੈਕਟ ਦੋਨੋਂ ਪਾਸੇ ਹੋ ਸਕਦਾ ਹੈ। ਜੇ ਇਫ ਇਟਸ ਅਨਪੇਡ ਵਨ ਵਿਚ ਵਿਲ ਬਾਉਂਸ ਬੈਕ ਵਿਦ ਦ ਗਵਰਨਮੈਂਟ ਔਰ ਦ ਇੰਸਟੀਟਿਊਸ਼ਨ ਕਰਿਕੂਲਮ, ਕਿਉਂਕਿ ਕੋਈ ਵੀ ਸਟੂਡੈਂਟ 48 ਘੰਟੇ ਜਿਹੜਾ ਉਹਨੂੰ ਰਾਈਟ ਮਿਲਿਆ ਕੰਮ ਕਰਨ ਦਾ, ਉਹਨੂੰ ਫ੍ਰੀ ਦੇ ਵਿੱਚ ਗਵਾਉਣਾ ਨਹੀਂ ਚਾਹੇਗਾ। ਪੈਰਲਲੀ ਇਟ ਵਿਲ ਐਨਫੋਰਸ ਦ ਯੂਨੀਵਰਸਿਟੀਜ਼ ਜਿਹੜੇ ਵਰਕ ਇੰਟੀਗ੍ਰੇਟਿਡ ਪ੍ਰੋਗਰਾਮ ਦਿੰਨੇ ਪਏ ਹੋ ਉਹਨੂੰ ਪੇਡ ਇੰਟਰਨਸ਼ਿਪ ਕਰੋ, ਤਾਂ ਕਿ ਬੱਚੇ ਨੂੰ 24 ਘੰਟੇ 48 ਘੰਟੇ ਦੀ ਵੈਲਿਊ ਮਿਲੇ ਪੈਸਿਆਂ ਰਾਹੀਂ, ਡਾਲਰਸ ਰਾਹੀਂ, ਤਾਂ ਕਿ ਉਹ ਆਪਣਾ ਹਾਰਡ ਵਰਕ ਨੂੰ ਕੰਪਨਸੇਟ ਕਰ ਸਕੇ ਵਿਦ ਦ ਮਨੀ ਹੀ ਔਰ ਸ਼ੀ ਇਜ਼ ਅਰਨਿੰਗ ਵਾਈਲ ਡੂਇੰਗ ਦ ਇੰਟਰਨਸ਼ਿਪ। ਜਿਹੜਾ ਇੰਟਰਨਸ਼ਿਪ ਦਾ ਮੋਟਿਵ ਹੁੰਦਾ, ਇਟਸ ਵੈਰੀ ਸਿੰਪਲ, ਸਟੂਡੈਂਟ ਸ਼ੁੱਡ ਗੈਟ ਹੈਂਡ ਔਨ ਐਕਸਪੀਰੀਅੰਸ ਵਿਦ ਦ ਪਾਰਟਿਕੂਲਰ ਇੰਡਸਟਰੀ ਜਿਸ ਵਿੱਚ ਉਹ ਕੋਰਸ ਕਰਦਾ ਪਿਆ, ਤਾਂ ਕਿ ਉਹ ਜ਼ਿਆਦਾ ਰੈਡੀ ਹੋਵੇ ਜੌਬ ਵਾਸਤੇ ਆਫਟਰ ਫਿਨਿਸ਼ਿੰਗ ਦ ਪ੍ਰੋਗਰਾਮ। And then a second reform, provide a temporary graduate visa automatically, the word is automatically, upon study completion। just want to mention ਜਦ ਤੁਹਾਡੀ ਪੜ੍ਹਾਈ ਖਤਮ ਹੁੰਦੀ ਹੈ, ਤੁਹਾਡੇ ਕੋਲ ਦੋ ਤਰ੍ਹਾਂ ਦੇ ਵੀਜ਼ੇ ਆਪਸ਼ਨ ਹੁੰਦੀ ਹੈ ਸਬ ਕਲਾਸ 485 ਦੇ ਹੇਠਾਂ। ਪਹਿਲੀ ਆਪਸ਼ਨ ਹੁੰਦੀ ਹੈ ਗ੍ਰੈਜੂਏਟ ਵਰਕ ਸਟਰੀਮ। ਇਹ ਉਹਨਾਂ ਸਟੂਡੈਂਟਸ ਨੂੰ ਮਿਲਦੀ ਹੈ ਜੋ ਡਿਪਲੋਮਾ ਕੋਰਸਿਸ ਫਿਨਿਸ਼ ਕਰਦੇ ਨੇ ਇਨ ਦ ਸਕਿਲਡ ਆਕੂਪੇਸ਼ਨ ਲਿਸਟ, ਜਿਹੜੇ ਡਿਮਾਂਡ 'ਚ ਨੇ, ਤੇ ਇਹਦੀ ਡਿਊਰੇਸ਼ਨ 2 ਸਾਲ ਹੁੰਦੀ ਹੈ। ਦੂਸਰਾ ਹੈ ਪੋਸਟ ਸਟੱਡੀ ਵਰਕ ਵੀਜ਼ਾ, ਜਿਹਦੀ ਡਿਊਰੇਸ਼ਨ 2 ਸਾਲ ਤੋਂ ਲੈ ਕੇ 4 ਸਾਲ ਤੱਕ ਜਾਂਦੀ ਹੈ, ਡਿਪੈਂਡਿੰਗ ਤੁਸੀਂ ਕਿੱਥੇ ਪੜ੍ਹਦੇ ਹੋ। ਹਾਲੇ ਤੱਕ ਇਨ ਕਰੰਟ ਸਰਕਮਸਟੈਂਸਸ ਸਟੂਡੈਂਟ ਨੂੰ ਆਪਣੀ ਡਿਗਰੀ ਖਤਮ ਕਰਨ ਤੋਂ ਬਾਅਦ ਆਲਸ ਦੀ ਦੇਣਾ ਪੈਂਦਾ ਸੀਗਾ ਓਵਰਆਲ 6 ਬੈਂਡ, ਨਾਟ ਲੈਸ ਦੈਨ 5.0। ਐਮਬੈਸੀ ਫੀਸ ਦੇਣੀ ਪੈਂਦੀ ਸੀ $1730 ਐਂਡ ਵੇਟ ਕਰਨਾ ਪੈਂਦਾ ਸੀ 485 ਸਬ ਕਲਾਸ ਦੇ ਅਪਰੂਵਲ ਦਾ। that mean documentation were attached to that। what they are proposing is ਜਿਵੇਂ ਪੜ੍ਹਾਈ ਖਤਮ ਹੋਈ ਟੈਂਪਰੇਰੀ ਵਰਕ ਵੀਜ਼ਾ ਆਟੋਮੈਟਿਕਲੀ ਉਹਨਾਂ ਨੂੰ ਮਿਲ ਜਾਵੇ, ਫੀਸਾਂ ਹੋਣਗੀਆਂ, ਪ੍ਰੋਸੈਸਸ ਹੋਣਗੇ, ਬਟ ਯੂ ਡੋਂਟ ਹੈਵ ਟੂ ਹੈਵ ਦੈਟ ਲੌਂਗ ਬ੍ਰਿਜਿੰਗ ਵੀਜ਼ਾਸ। ਬ੍ਰਿਜਿੰਗ ਵੀਜ਼ਾ ਇਹ ਲੈ ਕੇ ਕੰਮ ਕਰਦੇ ਹੋ, ਟਰੈਵਲ ਲਈ ਤੁਹਾਨੂੰ ਬ੍ਰਿਜਿੰਗ ਵੀਜ਼ਾ ਬਦਲਣਾ ਪੈਂਦਾ ਐਂਡ ਸੋ ਔਨ। ਤਾਂ ਉਹ ਚੀਜ਼ ਨੂੰ ਖਤਮ ਕਰਨ ਲਈ, ਤਾਂ ਕਿ ਤੁਸੀਂ ਜਲਦੀ ਤੋਂ ਜਲਦੀ ਜੌਬ ਮਾਰਕੀਟ ਦੇ ਵਿੱਚ ਪਹੁੰਚੋ, ਦੇ ਹੈਵ ਰეკਮੈਂਡਡ ਆਟੋਮੈਟਿਕਲੀ ਅਪਰੂਵਲ ਆਫ ਦਾ ਟੈਂਪਰੇਰੀ ਗ੍ਰੈਜੂਏਟ ਵੀਜ਼ਾ, ਜਿਹੜਾ ਤੁਹਾਡੇ ਫੇਵਰ ਦੇ ਵਿੱਚ ਜਾਏਗਾ ਐਜ਼ ਅ ਸਟੂਡੈਂਟ, ਤੁਹਾਡੇ ਟਾਈਮ ਨੂੰ ਉਹ ਘੱਟ ਕਰੇਗਾ। Third, align the duration of temporary graduate visa with the time required to identify high potential graduates who will succeed on a permanent skilled visa। Within these parameters, minimize the time former student can remain in Australia on a temporary basis। एक stats आई सी, that mean एक ऑस्ट्रेलिया ਦੇ ਵਿੱਚ 1,73,000 ਬੱਚਾ is on temporary visa। ਟੈਂਪਰੇਰੀ ਵੀਜ਼ਾ ਸਟੂਡੈਂਟ ਵੀਜ਼ਾ ਵੀ ਹੋ ਸਕਦਾ ਹੈ, ਬ੍ਰਿਜਿੰਗ ਵੀਜ਼ਾ ਵੀ ਹੋ ਸਕਦਾ ਹੈ, ਤੇ ਹੋਰ ਕਈ ਤਰ੍ਹਾਂ ਦੇ ਵੀਜ਼ੇ ਜਦ ਤੁਸੀਂ ਉੱਥੇ ਰਹਿੰਦੇ ਹੋ। ਦੇਰ ਆਰ ਓਵਰ 120 ਸਬ ਕਲਾਸ ਜਿਹੜੀ ਆਸਟ੍ਰੇਲੀਆ ਚੱਲਦੀ ਹੈ, ਜਿਹਦੇ ਹੇਠਾਂ ਤੁਸੀਂ ਅਪਲਾਈ ਕਰਦੇ ਹੋ
different categories ਦੇ ਵਿੱਚ। however ਜਿਹੜਾ ਆਹ ਕਲੌਜ਼ ਹੈਗਾ ਇਹ ਤੁਹਾਡੇ ਟੈਂਪਰੇਰੀ ਵੀਜ਼ਾ ਤੇ ਹੋਣ ਦਾ ਡਿਊਰੇਸ਼ਨ ਘਟਾ ਦੇਗਾ। that again ਤੁਸੀਂ ਆਪਣੇ ਮਕਾਮ ਦੇ ਉੱਤੇ ਚਾਹੇ ਉਹ ਤੁਹਾਡਾ ਸਟੂਡੈਂਟ ਵੀਜ਼ਾ 500 ਤੋਂ 485 ਜਾਂਦਾ ਹੈ, 485 ਤੋਂ 489 190 189 ਜਿਹੜੀ ਵੀ ਸਬ ਕਲਾਸ ਤੁਸੀਂ ਫੜਨੀ ਹੈ ਤਾਂ you can reach that destination in a very quick manner। that is one advantage again given to the student in the reform of a migration regulation ਜਿਹੜਾ ਉਹ ਕਰਦੇ ਪਏ ਨੇ। fourth point, very lucrative, explore option to provide a certain and direct permanent residence pathways for a very narrowly defined group of students। ਕੁਝ ਸਟੂਡੈਂਟ ਜੋ ਸ਼ਾਇਦ ਇੱਕ ਪਾਰਟਿਕੂਲਰ ਕੋਰਸ ਕਰਨਗੇ, ਹੋ ਸਕਦਾ ਹੈ ਕੋਰਸ MIDL ਲਿਸਟ ਵਿੱਚ ਹੋਣ, ਹੋ ਸਕਦਾ ਹੈ ਕੋਰਸ ਮੋਡਰੇਟ ਡਿਮਾਂਡ ਦੇ ਵਿੱਚ ਹੋਣ, ਸਟਰੋਂਗ ਡਿਮਾਂਡ ਦੇ ਵਿੱਚ ਹੋਣ ਜਾਂ ਲੋ ਡਿਮਾਂਡ ਦੇ ਵਿੱਚ ਹੋਣ। ਇਟ ਕੈਨ ਬੀ ਐਨੀ ਵੇ, ਈਦਰ ਵੇ ਤੁਹਾਨੂੰ ਇੱਕ ਆਪਸ਼ਨ ਮਿਲੇਗੀ ਡਾਇਰੈਕਟ PR ਪਾਉਣ ਵਾਸਤੇ ਕੁਝ ਸਿਲੈਕਟਿਵ ਫੀਲਡ ਨੂੰ। ਉਹਨੇ ਫੀਲਡ ਕਿਹੜੇ ਹੋਣਗੇ that is something we have to wait and watch, but again a direct access to the permanent residency is will be available, not is, will be available for all the students in coming months। that is again a good news for all the students। align the English language requirement of the students and or graduate visa with skilled visa English language requirement। ਜੋ ਤੁਹਾਨੂੰ PR ਹੋਣ ਲਈ ਚਾਹੀਦੀ ਹੈ ਉਹ as ਦੀ ਰਿਕੁਆਇਰਮੈਂਟ ਤੁਹਾਡੇ ਸਟੂਡੈਂਟ ਵੀਜ਼ਾ ਐਂਡ ਗ੍ਰੈਜੂਏਟ ਵਰਕ ਵੀਜ਼ਾ ਜੋ 6 not less than 5.0 ਹੈ ਉਹਨੂੰ ਇੱਕੋ ਸੈਟਅਪ ਬਣਾਉਣਗੇ ਤਾਂ ਕਿ ਇਟ ਕੈਨ ਬੀ ਅਲਾਈਨਡ। ਮੇਰੀ ਟ੍ਰਾਂਸਲੇਸ਼ਨ, ਯੂ ਮਾਈਟ ਨਾਟ ਹੈਵ ਟੂ ਗੋ ਥਰੂ ਦ IELTS ਅਗੇਨ ਐਂਡ ਅਗੇਨ। ਇੱਕ ਵਾਰ IELTS ਦਿੱਤਾ, ਅਚੀਵ ਕੀਤਾ, ਉਸ ਤੋਂ ਬਾਅਦ ਤੁਹਾਡਾ ਆਸਟ੍ਰੇਲੀਆ ਸਟੱਡੀ ਰਿਕੁਆਇਰਮੈਂਟ 2 ਸਾਲਾਂ ਦਾ ਹੀ ਇਹਨੂੰ ਰਿਲੇਟ ਕਰੇਗਾ up to the PR। that is my translation, whereas we have to see how it become a law or what or which process High Commission or government follow karegi once it's written and documented। well, move from genuine temporary entry criteria to genuine student test। this move I believe जिन्नी universities वाले नाल आज मेरी गल हुई बड़ा clear सी, every university is excited for this news because ਕਿਤੇ ਨਾ ਕਿਤੇ ਜਿਹੜਾ ਸਟੂਡੈਂਟ ਉੱਥੇ ਜਾਂਦਾ ਹੈਗਾ ਉਹਦੇ ਦਿਮਾਗ ਦੇ ਵਿੱਚ ਇੱਕ PR ਨਾਮ ਦੀ ਚੀਜ਼ ਹਮੇਸ਼ਾ ਹੀ ਰਹਿੰਦੀ ਹੈ। ਹੁਣ ਉਹ PR ਨਾਮ ਦੀ ਚੀਜ਼ ਨੂੰ ਉਹ ਜਦ ਅੰਦਰ ਦਬਾਉਂਦਾ ਹੈ, ਪਲੱਸ ਯੂਨੀਵਰਸਿਟੀ ਕੋਲ GT ਲੈ ਕੇ ਜਾਂਦਾ ਹੈ ਜਿੱਥੇ ਉਹ ਤਰ੍ਹਾਂ ਦੇ SOP ਲਿਖਦਾ ਹੈ, ਮੈਂ ਜੀ ਇੰਡੀਆ ਆ ਕੇ ਆ ਕਰਾਂਗਾ ਔਰ ਆਲ ਸਟੇ देयर ਐਂਡ ਡੂ ਦਿਸ ਐਂਡ ਸੋ ਔਨ। ਉਹਨੂੰ ਇੱਕ ਕਲੀਅਰ ਕੱਟ ਪਾਈਪਲਾਈਨ ਮਿਲੇਗਾ ਇਸ ਜੈਨੂਇਨ ਸਟੂਡੈਂਟ ਟੈਸਟ ਦੇ ਰਾਹੀਂ। ਇਹ ਕਿਵੇਂ ਹੋਏਗਾ ਕਿ ਇਹ ਇੰਟਰਵਿਊ ਹੋਏਗਾ ਕਿ ਇਹ ਯੂਨੀਵਰਸਿਟੀਜ਼ ਦੇ ਉੱਤੇ ਛੱਡਿਆ ਜਾਏਗਾ ਔਰ ਹਾਈ ਕਮਿਸ਼ਨ ਦਾ ਪ੍ਰੋਪਰ ਇੰਟਰਵੈਂਸ਼ਨ ਕਿ ਨਿਊ ਮੈਥਡ ਦੇ ਨਾਲ ਰਹੇਗਾ। that is just we have to wait and watch। ਹੁਣ ਇਹਦੇ ਵਿੱਚ ਇੱਕ ਨਾ this is the 6 clauses ਜਿਹੜੇ ਆਏ ਸੀ ਐਂਡ ਇਹਦਾ ਬੈਕਗਰਾਉਂਡ ਉਹੀ ਹੈ ਜਿਹੜਾ ਸਟੂਡੈਂਟ ਨੂੰ 7 ਸਾਲ 8 ਸਾਲ PR ਹੋਣ ਨੂੰ ਲੱਗਦੇ ਨੇ ਉਹਨਾਂ ਦਾ ਟਾਈਮ ਕਿਵੇਂ ਸ਼ਾਰਟ ਹੋਏਗਾ, ਉਹ ਆਪਣੀ ਮੰਜ਼ਿਲ ਦੇ ਉੱਤੇ ਕਿੰਨੀ ਛੇਤੀ ਪਹੁੰਚਣਗੇ ਤਾਂ ਕਿ ਸਟੂਡੈਂਟ ਵੀਜ਼ਾ ਟੂ PR ਦਾ ਸਫ਼ਰ ਸ਼ਾਰਟ ਹੋਵੇ, ਘੱਟ ਡਿਊਰੇਸ਼ਨ ਦਾ ਹੋਵੇ, so that the student or the applicant is most widely available or quickly available for the job market। this is the best reform that I could think of by working in Australia for over 18 years। ਇੱਕ ਟੈਗਲਾਈਨ ਇਹਨਾਂ ਨੇ ਨਾਲ ਨਾ ਆਪਣਾ ਟਾਈਮਲਾਈਨ ਦਿੱਤੀ ਹੈ। ਆਸਟ੍ਰੇਲੀਆ ਵੀਜ਼ਾ 1997 ਸ਼ੁਰੂ ਹੋਇਆ ਸੀ ਤੇ ਅੱਜ ਕਿੱਥੇ ਪਹੁੰਚ ਗਿਆ। 2015 ਤੋਂ ਬਾਅਦ ਅੱਜ 2023 ਹੈ। they have not rectified the process of student visas। 1997 ਤੋਂ ਲੈ ਕੇ ਪਹਿਲਾ ਬਲੌਕ ਆਇਆ ਸੀ 2002 ਦੇ ਵਿੱਚ, ਫਿਰ ਆਇਆ 2006 ਤੋਂ ਲੈ ਕੇ 2008 ਦਾ ਪੀਕ ਪੀਰੀਅਡ, ਫਿਰ 2012 ਤੋਂ ਲੈ ਕੇ 15 ਦਾ, 15 ਤੋਂ ਲੈ ਕੇ 23 ਤੱਕ ਇੱਕੋ ਸਪੀਡ ਦੇ ਨਾਲ ਆਸਟ੍ਰੇਲੀਆ ਚੱਲਦਾ ਪਿਆ। ਛੋਟੇ-ਮੋਟੇ ਚੇਂਜਸ ਹੁੰਦੇ ਰਹੇ, ਅਸੈਸਮੈਂਟ ਲੈਵਲ ਉੱਪਰ ਨੀਚੇ ਹੁੰਦੇ ਰਹੇ ਯੂਨੀਵਰਸਿਟੀਜ਼ ਦੇ। ਸੋ ਦਿਸ ਇਜ਼ ਦਾ ਰਿਫਾਰਮ ਆਈ ਬਿਲੀਵ ਐਜ਼ ਐਨ ਆਸਟ੍ਰੇਲੀਅਨ ਐਜੂਕੇਸ਼ਨ ਸਪੈਸ਼ਲਿਸਟ ਆਈ ਹੈਵ ਬੀਨ ਵੇਟਿੰਗ ਫॉर। ਜੇ ਮੈਂ ਆਪਣੀ ਗੱਲ ਕਰਾਂ ਤਾਂ ਕਿ ਇੱਕ ਫੇਅਰ ਪਲੇਟਫਾਰਮ ਮਿਲੇ ਹਰੇਕ ਉਸ ਸਟੂਡੈਂਟ ਨੂੰ ਜੋ ਐਕਚੁਅਲ ਜਾ ਕੇ ਆਸਟ੍ਰੇਲੀਆ ਦੇ ਵਿੱਚ ਵਧੀਆ ਪ੍ਰੋਫਾਈਲਾਂ ਦੇ ਨਾਲ ਪੜ੍ਹਨਾ ਚਾਹੁੰਦਾ ਹੈ ਐਂਡ ਉਸ ਤੋਂ ਬਾਅਦ PR ਹੋਣਾ ਚਾਹੁੰਦਾ ਹੈ। ਨਾਟ ਟੂ ਮੈਂਸ਼ਨ ਹਰ ਕੰਟਰੀ ਦੇ ਵਿੱਚ ਇੱਕ ਪੜ੍ਹਨ ਵਾਲਾ ਬੱਚਾ ਜਿਹੜਾ ਸੋਚ ਕੇ ਜਾਂਦਾ ਪੜ੍ਹਨਾ ਹੈ ਉਹ ਜਾਂਦਾ ਹੈ, ਦੂਜਾ ਓਪਰਚੁਨਿਟੀਜ਼ ਜਾਂਦਾ ਹੈ, ਚਲੋ ਅੱਜ ਮੇਰੇ ਵੀਜ਼ੇ ਲੱਗਦੇ ਪਏ ਆ ਮੈਂ ਵੀ ਅਪਲਾਈ ਕਰਾਂ, ਪਰ ਇੰਟੈਂਸ਼ਨ ਪੜ੍ਹਨ ਦੀ ਨਾ ਹੋ ਕੇ ਸਿੱਧਾ ਉੱਥੇ ਕੰਮ ਤੇ ਜਾਣ ਦੀ ਹੁੰਦੀ ਹੈ। ਤੇ ਉਹਨਾਂ ਨੂੰ ਇੱਕੋ ਸਲਾਹ ਦਿੰਦਾ ਜਦ ਤੁਹਾਡੇ ਕੋਲ 3-3 ਸਾਲ ਦੇ ਵੀਜ਼ੇ ਹੈਗੇ ਨੇ ਅੰਡਰ ਗ੍ਰੈਜੂਏਟ ਦੇ ਔਰ ਮਾਸਟਰਸ ਕਰਕੇ 5 ਸਾਲ ਦਾ ਵੀਜ਼ਾ ਤੁਹਾਨੂੰ ਲੀਗਲੀ ਮਿਲਦਾ ਹੈ, ਤੁਹਾਨੂੰ ਪੁੱਠੇ ਰਸਤੇ ਜਾਣਾ ਹੀ ਕਿਉਂ ਹੈ। ਵਾਈ ਯੂ ਹੈਵ ਟੂ ਟੇਕ ਅ ਲੌਂਗਰ ਵੇ PR ਵਾਸਤੇ, ਜਿੱਥੇ ਤੁਹਾਡੀ PR ਦੀ ਜਰਨੀ 6ਵੇਂ ਸਾਲ 'ਚ ਮੁੱਕ ਸਕਦੀ ਹੈ ਮਾਸਟਰਸ ਲਈ, ਜੋ ਐਜ਼ ਅ ਮੈਟਰ ਆਫ ਫੈਕਟ ਨਵੇਂ ਰੂਲ ਦੇ ਨਾਲ ਹੋਰ ਘਟ ਜਾਏਗੀ ਸੋ ਦੈਟ ਦੇ ਕੈਨ ਐਡਰੈਸ देयर ਲੋਕਲ ਜੌਬ ਮਾਰਕੀਟ।
ਐਜੇ ਕਈ ਸਾਰੇ ਐਕਸਾਈਟਿੰਗ ਚੇਂਜਸ ਆਸਟ੍ਰੇਲੀਆ ਦੇ ਵਿੱਚ ਆਉਣ ਵਾਲੇ ਹੈਗੇ ਨੇ। ਜਿਵੇਂ ਜਿਵੇਂ ਆਣਗੇ ਵੀ ਵਿਲ ਬੀ ਔਨ ਦਿਸ ਪਲੇਟਫਾਰਮ ਵਿਲ ਬੀ ਸ਼ੇਅਰਿੰਗ ਆਲ ਦੋਜ਼ ਨਿਊਜ਼ ਵਿਦ ਯੂ ਗਾਇਜ਼। ਤੁਹਾਡੇ ਦਿਮਾਗ ਦੇ ਵਿੱਚ ਕੋਈ ਪ੍ਰਸ਼ਨ ਹੈਗਾ ਆਸਟ੍ਰੇਲੀਆ ਨੂੰ ਲੈ ਕੇ, ਆਸਟ੍ਰੇਲੀਆ ਦੇ ਚੇਂਜਸ ਨੂੰ ਲੈ ਕੇ, ਐਂਡ ਕੀ ਤੁਹਾਡੀ ਫਾਈਲ ਤੇ ਕਿਵੇਂ ਇੰਪੈਕਟ ਕਰੇਗਾ, ਯੂ ਆਰ ਫ੍ਰੀ ਟੂ ਆਸਕ ਅਸ ਇਨ ਦਾ ਕੁਐਸਚਨ ਬਾਕਸ। ਐਂਡ ਤੁਹਾਡਾ ਸਾਡੇ ਕਾਲ ਸੈਂਟਰ ਦੇ ਵਿੱਚ 9041990419। Well, I can only say in the end, exciting times are coming ahead for Australian education. They have clearly mentioned in this report they'll be working very closely with the Asia Pacific region, jithe India anda hai, with the kind of students we have, with the kind of interest we have. And which again it's a big news for all those onshore students jo kafi der to file leke baithe hoye hain. Keep watching the news which is coming from Australia very soon ਤੁਹਾਡੇ ਸਾਰਿਆਂ ਵਾਸਤੇ, ਐਂਡ ਬੀ ਏ ਪਾਰਟ ਆਫ ਦੈਟ ਪ੍ਰੋਸੈਸ ਜਿੱਥੇ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਉਸ ਮੁਕਾਮ ਤੱਕ ਪਹੁੰਚਾ ਸਕੋ ਜਿਹਦੇ ਲਈ ਇੰਨੀ ਵੇਟ ਕੀਤੀ ਹੈਗੀ ਹੈ। ਵੈਲ ਵਿਦ ਦਿਸ ਆਈ ਸੇ ਗੁੱਡ ਬਾਏ ਐਂਡ ਗੁੱਡ ਈਵਨਿੰਗ ਟੂ ਆਲ ਆਫ ਯੂ ਐਂਡ ਹੋਪ ਟੂ ਸੀ ਯੂ ਆਲ। ਜਿਹੜੇ ਬੱਚੇ ਸਾਡੇ ਕੋਲ ਰਜਿਸਟਰਡ ਹੋਏ ਨੇ ਕੱਲ ਸੈਮੀਨਾਰ ਵਾਸਤੇ ਵਿਦ ਆਸਟ੍ਰੇਲੀਅਨ ਯੂਨੀਵਰਸਿਟੀਜ਼ ਐਂਡ ਅ ਲੋਟ ਆਫ ਆਸਟ੍ਰੇਲੀਅਨ ਕੋਰਸ ਆਪਸ਼ਨਸ in Chandigarh Hotel Aroma from 11 to 4. I'll see you then and with your questions and obviously your documentation. All the best.